हाँ जी जीवन जी, ये दसो कि जो वजन थोड़ा 155 सी मेरे ख्याल कि 55 किलो वजन। सर्जरी की है, कितना टाइम हो गया? मैंने 1.25 साल हो गई, यानी कि 16 मंथ हो गए। आ दिसंबर च 1.5 साल हो जाएगा, जून च होया पिछले जून साल च ना, होया। या नवंबर आ गया, समझो डेढ़ होने वाला ही है। ਇਹ 1.25 ਸਾਲ ਪਹਿਲਾਂ ਹੋਈ ਸਰਜਰੀ ਤੁਹਾਡੀ, ਤੇ ਕਿੰਨਾ weight ਘਟ ਗਿਆ ਨੈਟ ਤੁਹਾਡਾ? मेरा 62 किलो वजन घट गई। 62 kg ਡਾਊਨ ਆਇਆ। डाउन। ਤੇ ਕੀ ਪ੍ਰੋਬਲਮਸ ਉਦੋਂ ਕਿਵੇਂ ਤੁਸੀਂ ਡਿਸਾਈਡ ਕੀਤਾ ਵੀ ਸਰਜਰੀ ਕਰਵਾ ਲਈਏ? मेरी मेडिसिन चलती 8 तो 9 साल हो गई अपोलो दिल्ली चो। ਅੱਛਾ ਜੀ। मेरा बीपी रहता ਸੀ 180 190। ਓਕੇ ਉਹਦੇ ਲਈ ਮੈਂ 8 ਟੈਬਲੇਟਾਂ ਲੈਂਦਾ ਸੀ ਬੀਪੀ ਵਾਸਤੇ। ਓਕੇ ਤਾਂ ਮੇਰੀ ਬੀਪੀ ਦੀ ਪ੍ਰੋਬਲਮ ਸਾਰੀ ਸੋਲੂਸ਼ਨ ਹੱਲ ਹੋ ਗਿਆ। ਰਾਈਟ। ਦੂਸਰਾ ਮੈਂ ਸੀ ਪਾਈਪ ਲਾ ਕੇ ਪੈਂਦਾ ਸੀਗੀ। ਓਕੇ ਸਰਜਰੀ ਤੋਂ 3 ਮਹੀਨਿਆਂ ਬਾਅਦ ਮੇਰੀ ਉਹ ਸੀ ਪਾਈਪ ਦੀ ਪ੍ਰੋਬਲਮ ਵੀ ਖਤਮ ਹੋ ਗਈ। ਅੱਛਾ, ਸੋ ਇੱਥੇ ਜਿਹੜਾ ਮੇਨ ਆਪਣਾ ਪੁਆਇੰਟ ਡਿਸਕਸ ਕਰਨ ਵਾਲਾ ਨਾ, ਲੋਕਾਂ ਨੂੰ ਅਵੇਅਰ ਕਰਨ ਲਈ ਆਪਾਂ ਕੀ ਦੱਸ ਸਕਦੇ ਹਾਂ ਕਿ ਹੁਣ ਯੰਗ ਬੰਦਾ ਹੋਵੇ, ਉਮਰ ਹੋਵੇ 35 ਸਾਲ, ਤੇ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਖਾ ਰਹੇ ਹਾਂ ਆਪਾਂ 8, ਠੀਕ ਹੈ, ਤੇ ਅੱਛਾ ਫਿਰ ਰਾਤ ਨੂੰ ਸੌਣ ਵੇਲੇ ਘਰਾੜੇ ਵੱਜਦੇ ਆ ਤੇ ਆਕਸੀਜਨ ਘਟਦੀ ਆ, ਆਕਸੀਜਨ ਘਟਦੀ ਸੀ। ਤੇ ਉਹਦੀ ਵਜ੍ਹਾ ਨਾਲ ਤੁਹਾਨੂੰ ਪਤਾ ਕਿਵੇਂ ਲੱਗਿਆ ਹੋਣਾ, ਫਿਰ ਦਿਨ 'ਚ ਨੀਂਦ ਆਉਣ ਲੱਗੀ ਹੋਣੀ ਹੈ ਬੈਠੇ ਬੈਠੇ। ਕਿੱਦਾਂ ਡਾਇਗਨੋਸਿਸ ਡਾਕਟਰਾਂ ਕੋਲ ਕਿੱਦਾਂ ਪਹੁੰਚੇ ਫਿਰ? ਡਾਕਟਰ ਉੱਥੇ ਅਪੋਲੋ ਦੇ ਜਿਹਨਾਂ ਨੇ ਮੇਰੀ ਸਲੀਪ ਸਟੱਡੀ ਦਾ ਟੈਸਟ ਕੀਤਾ। ਮੈਂ ਅੱਛਾ। 9 ਰਾਤਾਂ ਸੌਂਦਾ ਨਹੀਂ ਸੀ। 9 ਰਾਤਾਂ ਸੌਂਦੇ ਨਹੀਂ ਸੀ। ਲਗਾਤਾਰ। ਇੱਦਾਂ ਦੇ ਬੜੇ ਆਪਣੇ ਲੋਕ ਆ, ਯੰਗ ਬੰਦੇ ਪੰਜਾਬ 'ਚ, ਆਪਾਂ ਕਹਿੰਦੇ ਜੀ ਮੁੰਡਾ ਤਕੜਾ, ਕਬੱਡੀ ਪਲੇਅਰ ਹੈ, ਸੁੱਤਾ ਪਿਆ ਰਹਿ ਗਿਆ ਕਿਉਂਕਿ ਗਰਦਨ ਭਾਰੀ ਹੋ ਗਈ, ਕਬੱਡੀ ਛੱਡਤੀ, ਵਜ਼ਨ ਵਧਿਆ ਥੋੜ੍ਹਾ ਜਿਹਾ। ਇਹ ਪ੍ਰੋਬਲਮ ਬੜੀ ਆਮ ਹੈ, ਲੇਕਿਨ ਉਹ ਕੀ ਪ੍ਰੋਬਲਮ ਕੀ ਹੈ ਕਿ ਉਹ ਕਿਉਂ ਨੀਂਦ ਆਉਂਦੀ ਹੈ ਦਿਨ 'ਚ, ਰਾਤ ਨੂੰ ਜੀ ਪਿੱਛੇ ਗਿਰਦੀ ਆ, ਆਕਸੀਜਨ ਪੂਰੀ ਅੰਦਰ ਨਹੀਂ ਜਾਂਦੀ, ਕਾਰਬਨ ਡਾਈਆਕਸਾਈਡ ਬਾਹਰ ਨਹੀਂ ਨਿਕਲ ਰਹੀ, ਤਾਂ ਉਹ ਕਾਰਬਨ ਡਾਈਆਕਸਾਈਡ ਤੁਹਾਨੂੰ ਫਿਰ ਦਿਨ 'ਚ ਫਿਰ ਜਿਹੜੀ ਇੱਦਾਂ ਸੁਸਤੀ ਪੈਂਦੀ ਆ। ਕਈ ਬੰਦੇ ਤਾਂ ਰੈੱਡ ਲਾਈਟ ਤੇ ਗੱਡੀ ਖੜਾਈ 2 ਮਿੰਟ ਲਈ ਉੱਥੇ ਸੌਂ ਗਏ, ਸਹੀ ਇੱਦਾਂ ਹੁੰਦਾ। ਪ੍ਰੋਬਲਮ ਆਉਂਦੀ ਰਹੀ ਜਾਂ ਮੈਨੂੰ। ਅੱਛਾ, ਫਿਰ ਇਹ ਸਮਝ ਲਓ ਕਿ ਇੱਕ ਸਜ਼ਾ ਲੱਗ ਗਈ ਨਾ ਮੋਟਾਪੇ ਦੀ ਵਜ੍ਹਾ ਨਾਲ, ਔਰ ਆਪਾਂ ਸੋਚਦੇ ਹਾਂ ਕਿ ਇਹਨੂੰ ਤਾਂ ਆਪਾਂ ਖੁਦ ਘਟਾ ਲਾਂਗੇ, ਜਿਹੜਾ ਇਸ ਕਦਰ ਵੱਧ ਜੇ। ਅੱਛਾ, ਬਲੱਡ ਪ੍ਰੈਸ਼ਰ ਦਾ ਰੀਜ਼ਨ ਕੀ ਆ? 8 ਗੋਲੀਆਂ ਤਾਂ ਆਪਾਂ ਖਾ ਰਹੇ ਸੀ, ਰੀਜ਼ਨ ਕੀ ਆ? ਕਾਰਬਨ ਡਾਈਆਕਸਾਈਡ ਲੈਵਲ ਜਦੋਂ ਤੁਹਾਡੇ ਵੱਧ ਜਾਂਦੇ ਆ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਅਪ ਆ ਜਾਂਦਾ ਹੈ। ਔਰ ਇਹ ਬੜਾ ਸਿੰਪਲ ਜਿਹਾ ਫੈਕਟ ਹੈ। ਸੋ ਜਿਵੇਂ ਹੀ ਕਾਰਬਨ ਡਾਈਆਕਸਾਈਡ ਵਧੀ, ਉਵੇਂ ਹੀ ਬਲੱਡ ਪ੍ਰੈਸ਼ਰ ਵਧਿਆ। ਸੋ ਹੁਣ ਕੀ ਹੈ, ਗਰਦਨ ਪਤਲੀ ਹੋਈ ਹੈ, ਵਜ਼ਨ ਘਟਿਆ, ਤੇ ਰਾਦਰ 3 ਮਹੀਨੇ 'ਚ ਹੀ ਬੰਦ ਹੋ ਗਿਆ ਸੀ ਪੈਪ ਆਪਣਾ। 3 ਮਹੀਨੇ 'ਚ 10-15 ਕਿਲੋ ਘਟਿਆ ਹੋਣਾ, ਤੇ ਉਹਨੇ ਨਾਲ ਹੀ ਗਰਦਨ ਪਤਲੀ ਹੋਈ ਤਾਂ ਬੈਟਰ ਹੋ ਗਏ। ਤਾਂ ਬਲੱਡ ਪ੍ਰੈਸ਼ਰ ਦੀ ਆਪਾਂ ਗੱਲ ਕਰ ਰਹੇ ਸੀ ਵੀ ਉਹ ਕਿਵੇਂ ਠੀਕ ਹੋਇਆ? ਕਿਉਂਕਿ ਕਾਰਬਨ ਡਾਈਆਕਸਾਈਡ ਲੈਵਲ ਤੁਹਾਡੇ ਨਾਰਮਲ ਆ ਗਏ, ਤਾਂ ਇਸ ਕਰਕੇ ਜਿਹੜਾ ਬਲੱਡ ਪ੍ਰੈਸ਼ਰ ਨਾਰਮਲ ਆਇਆ। ਅਦਰਵਾਈਜ਼ ਜਿਹੜੇ ਕਈ ਪਤਲੇ ਬੰਦਿਆਂ ਨੂੰ ਵੀ ਬਲੱਡ ਪ੍ਰੈਸ਼ਰ ਹੁੰਦਾ, ਤਾਂ ਸਾਰੇ ਬੰਦੇ ਇਹਨਾਂ ਦੀ ਸੋਚਣ ਵੀ ਸਾਰਿਆਂ ਦਾ ਬੀਪੀ ਠੀਕ ਹੋ ਜਾਊਗਾ ਇਹਦੇ ਨਾਲ। ਇਹ ਜਿਹੜਾ ਸੀ ਦਿਸ ਵਾਸ ਬਿਕਾਜ਼ ਆਫ CO2 ਰਿਟੈਂਸ਼ਨ। ਜਿਹੜਾ ਅਦਰਵਾਈਜ਼ ਐਸੈਂਸ਼ੀਅਲ ਹਾਈਪਰਟੈਂਸ਼ਨ ਆ, ਉਹਦੀ ਤਾਂ ਫਿਰ ਦਵਾਈਆਂ ਆਪਣੀਆਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ। ਤੇ ਬਾਕੀ ਖਾਣ ਪੀਣ 'ਚ ਕਿੰਨਾ ਕਿ ਇੱਕ ਟਾਈਮ 'ਤੇ ਰੋਟੀ ਇੱਕ ਖਾ ਲੈਂਦੇ ਹੋ? ਇੱਕ ਫੁਲਕਾ ਲੈ। ਇੱਕ ਫੁਲਕਾ, ਦਾਲ ਸਬਜ਼ੀ। ਐਂ ਤਾਂ ਨਹੀਂ ਲੱਗਦਾ ਕਿ ਪੰਗਾ ਲੈ ਲਿਆ, ਖਾਧਾ ਨਹੀਂ ਜਾਂਦਾ, ਤਸੱਲੀ ਹੋ ਜਾਂਦੀ ਖਾ ਕੇ, ਮਨ ਖੁਸ਼ ਹੋ ਜਾਂਦਾ? ਮਨ ਖੁਸ਼ ਹੋ ਜਾਂਦਾ ਜੀ। ਅੱਛਾ, ਵੀ ਉਦੋਂ ਐ ਮਹਿਸੂਸ ਹੁੰਦਾ ਵੀ ਆਪਾਂ ਵਧੀਆ ਰਹਿ ਗਏ। ਵਧੀਆ ਰਹਿ ਗਏ। ਪਹਿਲਾਂ ਜਦੋਂ ਮੈਂ ਸਰਜਰੀ ਨਹੀਂ ਕਰਵਾਈ ਸੀ ਤਾਂ ਮੈਂ ਜਿਮ ਵਗੈਰਾ ਵੀ ਜੁਆਇਨ ਨਹੀਂ ਕਰ ਸਕਦਾ ਸੀ। ਓਕੇ। ਹੁਣ ਮੈਂ 1.5 ਘੰਟਾ ਸਵੇਰੇ ਜਿਮ ਜਾਂਦਾ। ਓ ਦੈਟਸ ਗੁੱਡ। ਅੱਛਾ, 1.5 ਘੰਟਾ ਜਿਮ ਪੂਰਾ ਕਰ ਲੈਂਦੇ? ਕਰਨਾ ਹੀ ਕਰਨਾ ਜੀ। ਤੇ ਸ਼ਾਮ ਨੂੰ 6 ਕਿਲੋਮੀਟਰ ਦੀ ਸੈਰ। ਐਨਰਜੀ ਲੈਵਲ ਪੂਰੇ ਆ ਬੋਡੀ 'ਚ। ਇੱਥੇ ਆ ਵੀ ਸਵਾਲ ਹੁੰਦਾ ਕਿ ਜੀ ਐਨਰਜੀ ਕਿੰਨੀ ਘਟ ਜਾਊਗੀ ਜੇ ਹੁਣ ਤੁਸੀਂ ਵਰਜਿਸ਼ ਹੀ ਨਾ ਕਰੋ? ਉਹਦੇ ਨਾਲ ਕੀ ਹੈ ਨਾ, ਜਿਹੜਾ 62 ਕਿਲੋ ਘਟਿਆ ਉਹਦੇ 'ਚੋਂ 10 ਕਿਲੋ ਘੱਟੋ ਘੱਟ ਤੁਹਾਡਾ ਮਸਲ ਵੇਟ ਘਟੇਗਾ, ਔਰ ਦ ਮੋਮੈਂਟ ਯੂ ਲੂਜ਼ ਮਸਲ ਫਿਰ ਤੁਹਾਡੀ ਐਨਰਜੀ ਘਟੂਗੀ। ਇਸ ਕਰਕੇ ਆਹ ਥੋੜ੍ਹੀ ਜਿਹੀ ਇਹਦੀ ਹੈਂਡਲਿੰਗ ਹੈ ਕਿ ਆਪਾਂ ਵਰਜਿਸ਼ ਇਸ ਲਈ ਕਰਨੀ ਆ ਕਿ ਸਾਡਾ ਮਸਲ ਵੇਟ ਨਾ ਘਟੇ, ਰਾਦਰ ਮਸਲ ਵੇਟ ਵਧੇ, ਸਿਰਫ ਫੈਟ ਕਰ, ਅਦਰਵਾਈਜ਼ ਆਪਰੇਸ਼ਨ ਨੇ ਤਾਂ ਕੱਢੀ ਜਾਣਾ। ਨਾਓ ਯੂ ਆਰ ਦ ਮਾਸਟਰ ਆਫ ਯੂਰ ਵੇਟ। ਤੁਸੀਂ ਆਪਣੇ ਆਪ ਥੋੜ੍ਹਾ ਜਿਹਾ ਹਿਸਾਬ ਲਾਇਆ, ਕਦੇ ਵਧੂਗਾ 5 ਕਿਲੋ ਤਾਂ ਥੋੜ੍ਹਾ ਮਿੱਠਾ ਬੰਦ ਕੀਤਾ ਤੇ ਵਾਕ ਵੂਕ ਕਰਦੇ ਰਹੇ, ਜਿਵੇਂ ਤੁਹਾਡਾ ਚੱਲ ਰਿਹਾ ਐਕਸਰਸਾਈਜ਼ ਤੇ ਹੋਰ, ਐਵੇਂ ਤਾਂ ਫਿਰ ਮਤਲਬ ਹੀ ਨਹੀਂ, ਫਿਰ ਤਾਂ ਤੁਹਾਡੇ ਹੱਥ 'ਚ ਹੈ, ਚਾਹੇ ਤੁਸੀਂ 70 ਤੇ ਰੱਖ ਲਓ ਇਹਨੂੰ, ਚਾਹੇ 80 ਤੇ ਰੱਖ ਲਓ, ਤਾਂ ਐਵੇਂ